ਮਹਲਾ 3 ਮਨਮੁਖ ਮਾਇਆ ਮੋਹ ਹੈ ਨਾਮ ਨ ਲਗੋ ਪਿਆਰ ਕੂੜ ਕਮਾਵੈ ਕੂੜ ਸੰਗ੍ਰਹਿ ਕੂੜ ਕਰੇ ਆਹਾਰ ਬਿਖ ਮਾਇਆ ਧਨ ਸੰਚ ਮਰ ਹੈ ਅੰਤੇ ਹੋਏ ਸਭ ਸ਼ਾਰ ਕਰਮ ਧਰਮ ਸੁਚ ਸੰਜਮ ਕਰਹਿ ਅੰਤਰ ਲੋਭ ਵਿਕਾਰ ਨਾਨਕ ਜੇ ਮਨਮੁਖ ਕਮਾਵੈ ਸੋ ਥਾਏ ਨਾ ਪਵੇ ਦਰਗਹਿ ਹੋਏ ਕੁਾਰ ਪੌੜੀ ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰ ਭੰਡ ਕਰੇ ਆਪ ਸਮੁੰਦ ਆਪ ਹੈ ਸਾਗਰ ਆਪੇ ਹੀ ਵਿਚ ਰਤਨ ਧਰੇ ਆਪ ਲਹਾਏ ਕਰੇ ਜਿਸ ਕਿਰਪਾ ਜਿਸਨੋ ਗੁਰਮੁਖ ਕਰੇ ਹਰੇ ਆਪੇ ਭਉਦਲ ਆਪ ਹੈ ਬੋਹਤਾ ਆਪੇ ਖੇਵਟ ਆਪ ਤਰੇ ਆਪੇ ਕਰੇ ਕਰਾਏ ਕਰਤਾ ਵਰਨਾ ਦੂਜਾ ਹਤੁਜੈ ਸਰੇ ਸਲੋਕ ਮਹਲਾ 3 ਸਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਨਾਮ ਪਦਾਰਥ ਪਾਈਐ ਅਚਿੰਤ ਵਸੈ ਮਨ ਆਏ ਜਨਮ ਮਰਨ ਦੁਖ ਕੱਟੀਐ ਹਉ ਮੈ ਮਮਤਾ ਜਾਏ ਉਤਮ ਪਦਵੀ ਪਾਈਐ ਸੱਚੇ ਰਹੇ ਸਮਾਏ ਨਾਨਕ ਪੁਰਬ ਜਿਨ ਕਉ ਲਿਖਿਆ ਤਿਨਾਂ ਸਤਗੁਰ ਮਿਲਿਆ ਆਏ ਮਹੱਲਾ ਤੀਜਾ ਨਾਮ ਰਤਾ ਸਤਗੁਰੂ ਹੈ ਕਲਯੁਗ ਬੋਹਿਥ ਹੋਏ ਗੁਰਮੁਖ ਹੋਵੇ ਸੋ ਪਾਰ ਪਵੇ ਜਿਨਾਂ ਹਾਂ ਅੰਦਰ ਸੱਚਾ ਸੋਏ ਨਾਮ ਸਮਾਲੇ ਨਾਮ ਸੰਗ੍ਰਹਿ ਨਾਮੇ ਹੀ ਪਤ ਹੋਏ ਨਾਨਕ ਸਤਿਗੁਰ ਪਾਇਆ ਕਰਮ ਪ੍ਰਾਪਤ ਹੋਏ ਪੌੜੀ ਆਪੇ ਪਾਰਸ ਆਪਤ ਹਤ ਹੈ ਆਪ ਕੀ ਧੋਨ ਕੰਚਨ ਆਪੇ ਠਾਕੁਰ ਸੇਵਕ ਆਪੇ ਆਪੇ ਹੀ ਪਾਪ ਖੰਡਨ ਆਪੇ ਹੀ ਸਭ ਘਟ ਭੋਗ ਵੈ ਸੁਮਹੀ ਆਪੇ ਹੀ ਸਭ ਅੰਨ ਆਪ ਵਿਵੇਕ ਆਪ ਸਭ ਬੇਤਾ ਆਪੇ ਗੁਰਮੁਖ ਪੰਝਨ ਜਨ ਨਾਨਕ ਸਲਾਹੇ ਨ ਰਜੈ ਤੁਧ ਕਰਤੇ ਤੂੰ ਹਰ ਸੁਖ ਦਾਤਾ ਵਡਣ ਸਲੋਕ ਮਹੱਲਾ ਚੌਥਾ ਬਿਨ ਸਤਗੁਰ ਸੇਵੇ ਜੀ ਕੇ ਬੰਦਨਾ ਜੀਤੇ ਕਰਮ ਕਮਾਹੇ ਬਿਨ ਸਤਗੁਰ ਸੇਵੇ ਠਵਰ ਨ ਪਾਵਹੀ ਮਰਜਮ ਹੈ ਆਵਹਿ ਜਾਹੇ ਮਿਨ ਸਤਗੁਰ ਸੇਵੇ ਫਿੱਕਾ ਬੋਲਣਾ ਨਾਮ ਨਵਸੈ ਮਣ ਆਏ ਨਾਨਕ ਬਿਨ ਸਤਗੁਰ ਸੇਵੇ ਜੰਪੂਰ ਬੱਦੇ ਮਾਰਿਯ ਹੈ ਉਹ ਕੱਲ ਉੱਠ ਜਾਹੇ ਮਹੱਲਾ ਤੀਜਾ ਇੱਕ ਸਤ ਗੁਰ ਕੀ ਸੇਵਾ ਕਰਹਿ ਚਾਕਰੀ ਹਰ ਨਾਮੇ ਲੱਗਾ ਪਿਆਰ ਨਾਨਕ ਜਨਮ ਸਵਾਰਣ ਆਪਣਾ ਕੁੱਲ ਕਾ ਕਰਨ ਉਧਾਰ ਪੌੜੀ ਆਪੇ ਛਾਟ ਸਾਲ ਆਪ ਹੈ ਪਾਂਦਾ ਆਪੇ ਛਾਟੜੇ ਪੜਨ ਕੋ ਆਣੇ ਆਪੇ ਪਿਤਾ ਮਾਤਾ ਹੈ ਆਪੇ ਆਪੇ ਬਾਲਕ ਕਰੇ ਸਿਆਣੇ ਇਕ ਥੈ ਪੜ ਬੁੱਝੈ ਸਭ ਆਪੇ ਇਕ ਥੈ ਆਪੇ ਕਰੇ ਏ ਆਣੇ ਇਕ ਨਾ ਅੰਦਰ ਮਹਿਲ ਬੁਲਾਏ ਜਾਂ ਆਪ ਤੇ ਰਹਿ ਮਨ ਸੱਚੇ ਭਾਣੇ ਜਿਨਾਂ ਆਪੇ ਗੁਰਮੁਖ ਦੇ ਵਡਿਆਈ ਸੇ ਜਨ ਸੱਚੀ ਦਰਗਹ ਜਾਣੇ ਸਲੋਕ ਮਰਦਾਨਾ ਪਹਿਲਾ ਕਲਕਲ ਵਾਲੀ ਕਾਮ ਮਦ ਮਨੁਆ ਪੀਵਣ ਹਾਰ ਕ੍ਰੋਧ ਕਟੋਰੀ ਮੋਹੇ ਭਰੀ ਪੀਲਾਵਾ ਅਹੰਕਾਰ ਮਜਲਸ ਕੂੜੇ ਲਬ ਕੀ ਪੀ ਪੀ ਹੋਏ ਖੁਆਰ ਕਰਨੀ ਲਾਹਣ ਸਤ ਗੁੜ ਸੱਚ ਸਰਾ ਕਰਸਾਰ ਗੁਣ ਮੰਡੇ ਕਰ ਸੀਲ ਕਿਉ ਸ਼ਰਮ ਮਾਸ ਆਹਾਰ ਗੁਰਮੁਖ ਭਾਈਐ ਨਾਨਕਾ ਖਾਦੈ ਜਾਹੇ ਬਕਾਰ ਮਰਦਾਨਾ ਪਹਿਲਾ ਕਾਇਆ ਲਾਹਣ ਆਪ ਮਦ ਮਜਲਸ ਤ੍ਰਿਸਨਾ ਤਾਤ ਮਨਸਾ ਕਟੋਰੀ ਕੂੜ ਭਰੀ ਪੀ ਲਾਏ ਜਮਕਾਲ ਇਤ ਮਦ ਪੀਤਾ ਨਾਨਕਾ ਬਹੁਤੇ ਖੱਟੀ ਹੈ ਬੇਕਾਰ ਗਿਆਨ ਗੁੜ ਸਲਾਹਾ ਮੰਡੇ ਪਉ ਮਾਸ ਆਹਾਰ ਨਾਨਕ ਇਹੋ ਭੋਜਨ ਸੱਚ ਹੈ ਸੱਚ ਨਾਮ ਆਧਾਰ ਕਾਇਆ ਲਾਹਣ ਆਪ ਮਦ ਅੰਮ੍ਰਿਤ ਤਿਸ ਕੀ ਧਾਰ ਸਤ ਸੰਗਸਤਿਓ ਮਿਲਾਪ ਹੋਏ ਲਿਵ ਕਟੋਰੀ ਅੰਮ੍ਰਿਤ ਭਰੀ ਪੀ ਪੀ ਹੀ ਕਟਹਿ ਬੇਕਾਰ ਪੌੜੀ ਆਪੇ ਸੁਰਨਰ ਗੰਧਰਬਾ ਆਪੇ ਖਟਦਰਸ਼ਨ ਕੀ ਬਾਣੀ ਆਪੇ ਸਿਵ ਸੰਕਰ ਮਹਿਸਾ ਆਪੇ ਗੁਰਮੁਖ ਅਕੱਥ ਕਹਾਣੀ ਆਪੇ ਜੋਗੀ ਆਪੇ ਭੋਗੀ ਆਪੇ ਸੰਿਆਸੀ ਫਿਰੇ ਬਿ ਬਾਣੀ ਆਪੇ ਨਾਲ ਗੋਸ਼ਟ ਆਪ ਉਪਦੇਸ ਹੈ ਆਪੇ ਸੁਗੜ ਸਰੂਪ ਸਿਆਣੀ ਆਪਣਾ ਚੋਜ ਕਰ ਵੇਖੈ ਆਪੇ ਆਪੇ ਸਬਣਾ ਜੀਆਂ ਕਾ ਹੈ ਜਾਣੀ ਸਲੋਕ ਮਹਲਾ 3 ਇਹ ਹਾ ਸੰਧਿਆ ਪਰਵਾਣ ਹੈ ਜਿਤ ਹਰ ਪ੍ਰਭ ਮੇਰਾ ਚਿਤ ਆਵੇ ਹਰ ਸਿਉ ਪ੍ਰੀਤ ਊਪਜੈ ਮਾਇਆ ਮੋਹ ਜਲਾਵੇ ਘੁਰ ਪ੍ਰਸਾਦੀ ਦੁਬਦਾ ਮਰੇ ਮਨੁਆ ਅਸਥਿਰ ਸੰਧਿਆ ਕਰੇ ਵਿਚਾਰ ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ ਮਰ ਜਮੈ ਹੋਏ ਖੁਆਰ ਮਹੱਲਾ ਤੀਜਾ ਪ੍ਰਯੋਗ ਪ੍ਰਯੋਗ ਕਰਤੀ ਸਭ ਜਗ ਫਿਰੀ ਮੇਰੀ ਪਿਆਸ ਨ ਜਾਹੇ ਨਾਨਕ ਸਤਗੁਰ ਮਿਲਿਆ ਮੇਰੀ ਪਿਆਸ ਗਈ ਪਿਰ ਪਾਇਆ ਘਰ ਆਏ ਪੌੜੀ ਆਪੇ ਤੰਤ ਪਰਮ ਤੰਤ ਸਭ ਆਪੇ ਆਪੇ ਠਾਕੁਰ ਦਾਸ ਪਹਿਆ ਆਪੇ 10 ਅੱਠ ਵਰਨ ਉਪਾਇਨ ਆਪ ਬ੍ਰਹਮ ਆਪ ਰਾਜ ਲਿਆ ਆਪੇ ਮਾਰੇ ਆਪੇ ਛੋੜਾ ਆਪੇ ਬਖਸ਼ਿ ਕਰੇ ਦਇਆ ਆਪ ਅਭੋਲਣਾ ਭੁੱਲ ਹੈ ਕਬ ਹੀ ਸਭ ਸੱਚ ਤਪਾਵਸ ਸੱਚ ਥਿਆ ਆਪੇ ਜਿਨਾ ਬੁਝਾਏ ਗੁਰਮੁਖ ਤਿਨ ਅੰਦਰ ਹੋ ਦੂਜਾ ਭਰਮ ਗਿਆ ਸਲੋਕ ਮਹੱਲਾ ਪੰਜਵਾਂ ਹਰ ਨਾਮ ਨਾ ਸਿਮਰਹਿ ਸਾਧ ਸੰਗ ਤੈ ਤਨ ਉੱਡੈ ਖੇਹ ਜਿਨ ਕੀਤੀ ਤਿਸੈ ਨਾ ਜਾਣਈ ਨਾਨਕ ਫਿਟ ਅਲੂਣੀ ਦੇਹ ਮਹੱਲਾ ਪੰਜਵਾਂ ਘਟ ਵਸਹਿ ਚਰਨਾਰਬਿੰਦ ਰਸਨਾ ਜਪੈ ਗੋਪਾਲ ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋਪਾਲ ਪੌੜੀ ਆਪੇ 68 ਤੀਰਤ ਕਰਤਾ ਆਪ ਕਰੇ ਇਸਨਾਨ ਆਪੇ ਸੰਜਮ ਵਰਤਾ ਸੁਆਮੀ ਆਪ ਜਪਾਏ ਨਾਮ ਆਪ ਦਇਆਲ ਹੋਏ ਪਾਉ ਖੰਡਨ ਆਪ ਕਰੈ ਸਬਦਾਨ ਜਿਸਨੂੰ ਗੁਰਮੁਖ ਆ ਬੁਝਾਏ ਸੋ ਸਦਹੀ ਦਰਗਹ ਪਾਏ ਮਾਨ ਜਿਸ ਦੀ ਪਹਿਜ ਰੱਖੈ ਹਰ ਸੁਆਮੀ ਸੋ ਸੱਚਾ ਹਰ ਜਾਨ ਸਹ ਲੋਕ ਮਹੱਲਾ ਹਾ ਤੀਜਾ ਨਾਨਕ ਬਿਨ ਸਤਗੁਰ ਪੇਟੇ ਜਗ ਅੰਧ ਹੈ ਅੰਧੇ ਕਰਮ ਕਮਾਏ ਸਬਦ ਸਿਉ ਚਿਤ ਨ ਲਾਬਈ ਜਿਤ ਸੁਖ ਵਸੈ ਮਨ ਆਏ ਤਾਮਸ ਲਗਾ ਸਦਾ ਫਿਰਹਿ ਅਹਨ ਸਜਲਤ ਬਿਹਾਏ ਜੋਤਿ ਸਪਾਵੈ ਸੋਥਿਐ ਕਹਿਣਾ ਕਿ ਸ਼ੂ ਨ ਜਾਏ ਮਹਲਾ ਤੀਜਾ ਸਤ ਗੁਰੂ ਫਰਮਾਇਆ ਕਾਰੀ ਇਹ ਕਰੇ ਹੋ ਗੁਰੂ ਦਵਾਰ ਹੈ ਹੋਏ ਕਹਿ ਸਾਹਿਬ ਸਮਾਲੇ ਹੋ ਸਾਹਿਬ ਸਦਾ ਹਾਜ਼ੂਰ ਹੈ ਪਰਮੈ ਕੇ ਛੋੜ ਕਟ ਕਹਿ ਅੰਤਰ ਜੋਤ ਤਰੇ ਹੋ ਹਰ ਕਾ ਨਾਮ ਅੰਮ੍ਰਿਤ ਹੈ ਦਾਰੂ ਇਹੋ ਲਾਏ ਹੋ ਸਤ ਗੁਰ ਕਾ ਭਾਣਾ ਚਿਤ ਰਖੋ ਸੰਜਮ ਸੱਚਾ ਨੇ ਹੋ ਨਾਨਕ ਐਥੈ ਸੁਖ ਹੈ ਅੰਦਰ ਰੱਖ ਸੀ ਅੱਗੇ ਹਰ ਸਿਉ ਕੇਲ ਕਰੇ ਹੋ ਪੌੜੀ ਆਪੇ ਪਹਾਰ ਅਠਾਰ ਹੈ ਬਨਸਪਤ ਆਪੇ ਹੀ ਫਲ ਲਾਏ ਆਪੇ ਮਾਲੀ ਆਪ ਸਭ ਸਿੰਚੈ ਆਪੇ ਹੀ ਮੁਹੇ ਪਾਏ ਆਪੇ ਕਰਤਾ ਆਪੇ ਭੁਗਤਾ ਆਪੇ ਦੇ ਦੇਵਾਏ ਆਪੇ ਸਾਹਿਬ ਆਪੇ ਹੈ ਰਾਖਾ ਆਪੇ ਰਹਾ ਸਮਾਏ ਜਨ ਨਾਨਕ ਵਡਿਆਈ ਆਖੇ ਹਰ ਕਰਤੇ ਕੀ ਜਿਸ ਨੂੰ ਤੇਲ ਨਾ ਤਮਾਏ ਸਲੋਕ ਮਹਲਾ 3 ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ ਆਪਨਾ ਪਰਾਇਆ ਨਾ ਪਛਾਨਈ ਖਸਮੋਂ ਧੱਕੇ ਖਾਏ ਜਿਤ ਪੀਤਾ ਖਸਮ ਵਿਸਰੈ ਦਰਗਾ ਮਿਲੈ ਸਜਾਏ ਝੂਠਾ ਮਦ ਮੂਲ ਨਾ ਪੀ ਚਹੀ ਜੇ ਘਾ ਪਾਰਵਸਾਏ ਨਾਨਕ ਨਦਰੀ ਸੱਚ ਮਦ ਪਾਈਐ ਸਤ ਗੁਰ ਮਿਲੈ ਜਿਸ ਆਏ ਸਦਾ ਸਾਹਿਬ ਕਾ ਰੰਗ ਰਹਿ ਮਹਿਲੀ ਪਾਵੇ ਥਾਉ ਮਹੱਲਾ ਤੀਜਾ ਇਹੋ ਜਗਤ ਜੀਵਤ ਮਰੈ ਜਾ ਇਸਨੋ ਸੋਜੀ ਹੋਏ ਜਾ ਤਿੰਨ ਸਵਾਲ ਆ ਤਾਂ ਸਭ ਰਹਾ ਜਗਾਏ ਤਾਂ ਸੁਧ ਹੋਏ ਨਾਨਕ ਨਦਰ ਕਰੇ ਜੇ ਆਪਣੀ ਸਤ ਗੁਰ ਮੇ ਲਐ ਸੋਏ ਘੁਰ ਪ੍ਰਸਾਦ ਜੀਵਤ ਮਰੇ ਤਾਂ ਫਿਰ ਮਰਨ ਨਾ ਹੋਏ ਪੌੜੀ ਜਿਸ ਦਾ ਕੀਤਾ ਸਭ ਕਿਛ ਹੋਵੈ ਤਿਸਨੋ ਪ੍ਰਵਾਹ ਨਾਹੀ ਕਿਸੈ ਕੇਰੀ ਹਰ ਜਿਓ ਤੇਰਾ ਦਿੱਤਾ ਸਭ ਕੋ ਖਾਵੈ ਸਮੋਹਤਾ ਜਹੀ ਖੱਡਾ ਹੈ ਤੇਰੀ ਜੇਤੁਦ ਨੂੰ ਸਾਲਾ ਹੈ ਸੋ ਸਭ ਕਿਛ ਪਾਵੈ ਜਿਸਨੋ ਕਿਰਪਾ ਨਿਰੰਜਨ ਕੇਰੀ ਸੋਈ ਸਾਹੋ ਸੱਚਾ ਵਣਜਾਰਾ ਜਿਨ ਵਖਰ ਲੱਦਿਆ ਹਰ ਨਾਮ ਧਨ ਤੇਰੀ ਸਭ ਤਿਸੈ ਨੂੰ ਸਾਲਾ ਹੈ ਹੋ ਸੰਤ ਹੋ ਜਿਨ ਦੂਜੇ ਭਾਵ ਕੀ ਮਾਰ ਵਿਡਾਰੀ ਢੇਰੀ ਸਲੋਕ ਕਬੀਰਾ ਮਰਤਾ ਮਰਤਾ ਜਗ ਮੁਆ ਮਰ ਪੈ ਨਾ ਜਾਣ ਕੋਏ ਐਸੀ ਮਰਨੀ ਜੋ ਮਰੈ ਬਹੁਰ ਨ ਮਰਨਾ ਹੋਏ ਮਹਲਾ ਤੀਜਾ ਕਿਆ ਜਾਣਾਂ ਕਿਵ ਮਰਹਗੇ ਕੈਸਾ ਮਰਨਾ ਹੋਏ ਜੇ ਕਰ ਸਾਹਿਬ ਮਨੋ ਨਾਮ ਈਸਰਹ ਤਾਂ ਸਹਿਲਾ ਮਰਨਾ ਹੋਏ ਮਰਨ ਤੇ ਜਗਤ ਡਰੈ ਜੀਵਿਆ ਲੋੜੈ ਸਭ ਕੋਏ ਗੁਰ ਪ੍ਰਸਾਦੀ ਜੀਵਤ ਮਰੈ ਹੁਕਮੈ ਬੂਝੈ ਸੋਏ ਨਾਨਕ ਐਸੀ ਮਰਣੀ ਜੋ ਮਰਹਿ ਤਾਂ ਸਦ ਜੀਵਨ ਹੋਏ ਪੌੜੀ ਜਾਂ ਆਪ ਕਿਰਪਾਲ ਹੋਵੇ ਹਰ ਸੁਆਮੀ ਤਾਂ ਆਪਣਾ ਨਾਮ ਹਰ ਆਪ ਜਪਾਵੇ ਆਪੇ ਸਤਗੁਰ ਮੇਲ ਸੁਖ ਦੇਵੇ ਆਪਣਾ ਸੇਵਕ ਆਪ ਹਰ ਭਾਵੇ ਆਪਣਿਆਂ ਸੇਵਕਾਂ ਕੀ ਆਪ ਪੈਜ ਰੱਖੇ ਆਪਣਿਆਂ ਭਗਤਾਂ ਕੀ ਪੈਰੀ ਪਾਵੇ ਧਰਮ ਰਾਏ ਹੈ ਹਰ ਕਾ ਕੀਆ ਹਰ ਜਨ ਸੇਵਕ ਨੇੜ ਨਾ ਆਵੇ ਜੋ ਹਰ ਕਾ ਪਿਆਰਾ ਸੋ ਸਬਨਾ ਕਾ ਪਿਆਰਾ ਹੋਰ ਕੀਤੀ ਚਖ ਚਖ ਆਵੈ ਜਾਵੈ ਸਲੋਕ ਮਹੱਲਾ ਤੀਜਾ RAM RAM ਕਰਤਾ ਸਭ ਜਗ ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁਲਨਾ ਤੁਲਿਆ ਜਾਏ ਕੀਮਤ ਕਿਨੈ ਨਾ ਪਾਈਆ ਕਿਤੈ ਨਾ ਲਿਆ ਜਾਏ ਗੁਰ ਕੈ ਸਬਦ ਭੇਦਿਆ ਇਨ ਬਿਦਵਸਿਆ ਮਨ ਆਏ ਨਾਨਕ ਆਪ ਅਮਿਓ ਹੈ ਗੁਰ ਕਿਰਪਾ ਤੇ ਰਹਾ ਸਮਾਏ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਏ ਮਹੱਲਾ ਤੀਜਾ ਇਹ ਮਨ ਇਹੋ ਧਨ ਨਾਮ ਹੈ ਜਿਤ ਸਦਾ ਸਦਾ ਸੁਖ ਹੋਏ ਟੋਟਾ ਮੂਲ ਨਾ ਆਵਹੀਂ ਲਾਹਾ ਸਦਹੀ ਹੋਏ ਖਾਦਾ ਖਰਚਿਆ ਟੋਟ ਨਾ ਆਵਹੀਂ ਸਦਾ ਸਦਾ ਉਹ ਦੇ ਸਹਸਾ ਮੂਲ ਨਾ ਹੋਵਹੀਂ ਹਾਨਤ ਕਦੇ ਨ ਹੋਏ ਨਾਨਕ ਗੁਰਮੁਖ ਪਾਈਐ ਜਾਂ ਕੋ ਨਦਰ ਕਰੇ ਪੌੜੀ ਆਪੇ ਸਭ ਕਟ ਅੰਦਰ ਹੈ ਆਪੇ ਹੀ ਬਾਹਰ ਆਪੇ ਗੁਪਤ ਵਰਤਦਾ ਆਪੇ ਹੀ ਜਾਹਰ ਜੁਗ ਛਤੀ ਗੁਬਾਰ ਕਰ ਵਰਤਿਆ ਸੁਨਾਹਰ ਉਠੈ ਵੇਦ ਪੁਰਾਣ ਨਾ ਸਾਸਤਾ ਆਪੇ ਹਰ ਨਰ ਹਰ ਬੈਠਾ ਤਾੜੀ ਲਾਹੇ ਆਪ ਸਭ ਦੂਹੀ ਬਾਹਰ ਆਪਣੀ ਮਿਤ ਆਪ ਜਾਣਦਾ ਆਪੇ ਹੀ ਗੋਹਰ ਸਲੋਕ ਮਹੱਲਾ ਤੀਜਾ ਹੋਮੈ ਵਿੱਚ ਜਗਤ ਮੁਆ ਮਰਦੋ ਮਰਦਾ ਜਾਏ ਜਿਚਰ ਵਿੱਚ ਦਮ ਹੈ ਤੇ ਚਰਨਾ ਚੇਤਈ ਕੇ ਕਰੇਗ ਅੱਗੇ ਜਾਏ ਗਿਆਨੀ ਹੋਏ ਸੋ ਚੇਤਨ ਹੋਏ ਅਗਿਆਨੀ ਅੰਧ ਕਮਾਏ ਨਾਨਕ ਇਥੇ ਕਮਾਵੇ ਸੋ ਮਿਲਹਿ ਅਗੈ ਪਾਏ ਜਾਏ ਮਹੱਲਾ ਤੀਜਾ ਤੁਰਖਸਮੈ ਕਾ ਹੁਕਮ ਪਿਆ ਵਿਣ ਸਤਗੁਰ ਚੇਤਿਆ ਨਾ ਜਾਏ ਸਤਗੁਰ ਮਿਲਿਆ ਅੰਤਰ ਰਵ ਰਹਾ ਸਦਾ ਰਹਾ ਨਿਵਲਾਏ ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਥਾ ਜਾਏ ਜਨਮ ਮਰਨ ਕਾ ਭੋਗਿਆ ਜੀਵਨ ਪਦਵੀ ਪਾਏ ਨਾਨਕ ਇਹੋ ਮਰਤਬਾ ਤਿਸਨੋਂ ਦੇ ਜਿਸਨੋਂ ਕਿਰਪਾ ਕਰੇ ਰਜਾਏ ਪੌੜੀ ਆਪੇ ਦਾਨਾ ਬੀਨਿਆ ਆਪੇ ਪ੍ਰਧਾਨਾ ਆਪੇ ਰੂਪ ਦਿਖਾਲਦਾ ਆਪੇ ਲਾਏ ਤੇ ਹਨ ਆਪੇ ਮੋਨੀ ਫਰਤਦਾ ਆਪੇ ਕਥਾ ਗਿਆਨਾ ਕੌੜਾ ਕਿਸੈ ਨਾ ਲੱਗਈ ਸਭ ਨਾਹੀ ਪਹਾਨਾ ਉਸ ਤਤ ਵਰ ਨਾ ਸਕੀਐ ਸਦ ਸਦ ਕੁਰਬਾਨਾ ਸਲੋਕ ਮਹੱਲਾ ਪਹਿਲਾ ਕਲੀ ਅੰਦਰ ਨਾਨਕਾ ਜਿਨ੍ਹਾਂ ਦਾ અવਤਾਰ ਪਤਜ ਨੂਰਾ ਤੀਜ ਨੂਰੀ ਜੋਰੂ ਜਿੰਨਾ ਦਾ ਸਿਕਦਾਰ ਮਹੱਲਾ ਪਹਿਲਾ ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ ਨਾਰਦ ਕਹਾ ਸੇ ਪੂਜ ਕਰਾਹੀ ਅੰਦੇ ਗੁੰਗੇ ਅੰਧ ਅੰਧਾਰ ਪਾਥਰ ਨੇ ਪੂਜ ਹੈ ਮੁਗਦਗਵਾਰ ਓਏ ਜਾਂ ਆਪ ਡੁੱਬੇ ਤゥム ਕਹਾਂ ਤਾਰਨ ਹਾਰ ਔੜੀ ਸਭ ਕਿਹੋ ਤੇਰੇ ਵਸ ਹੈ ਤੂੰ ਸੱਚਾ ਸਾਹੋ ਭਗਤ ਰਤੇ ਰੰਗ ਏਕ ਕਹਿ ਪੂਰਾ ਵੇਸਾ ਹੋ ਅੰਮ੍ਰਿਤ ਭੋਜਨ ਨਾਮ ਹਰ ਰੱਜ ਰੱਜ ਜਨ ਖਾਹੋ ਸਭ ਪਦਾਰਥ ਪਾਈਐ ਸਿਮਰਨ ਸਚ ਲਾਹੋ ਸੰਤ ਪਿਆਰੇ ਪਾਰ ਬ੍ਰਹਮ ਨਾਨਕ ਹਰ ਅਗਮ ਅਗਾਹੋ ਸਲੋਕ ਮਹਲਾ 3 ਸਬਕਿਛ ਹੁਕਮੇ ਆਵਦਾ ਸਬਕਿਛੋਕ ਮੇ ਜਾਏ ਜੇ ਕੋ ਮੂਰਖ ਆਪ ਹੋ ਜਾਣਾ ਅੰਦਾ ਅੰਦ ਕਮਾਏ ਨਾਨਕ ਹੁਕਮ ਕੋ ਗੁਰਮੁਖ 부ਝੈ ਜਿਸਨੋ ਕਿਰਪਾ ਕਰੇ ਰਜਾਏ ਮਹੱਲਾ ਤੀਜਾ ਸੋ ਜੋਗੀ ਜੁਗਤ ਸੋ ਪਾਏ ਜਿਸਨੋ ਗੁਰਮੁਖ ਨਾਮ ਪ੍ਰਾਪਤ ਹੋਏ ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਭੇਖੀ ਜੋਗ ਨਾ ਹੋਏ ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਕਟ ਪ੍ਰਗਟ ਹੋਏ ਪੌੜੀ ਆਪੇ ਜੰਤ ਉਪਾਹਨ ਆਪੇ ਆਧਾਰ ਆਪੇ ਸੂਖਮ ਭਾਲੀਐ ਆਪੇ ਪਾਸਾਰ ਆਪ ਇਕਾਂਤੀ ਹੋਏ ਰਹਿ ਆਪੇ ਵੱਡ ਪਰਵਾਰ ਨਾਨਕ ਮੰਗੇ ਦਾਨ ਹਰ ਸੰਤਾਰੇ ਨਾਰ ਹੋਰ ਦਤਾਰ ਨ ਸੁਜਈ ਤੂ ਦੇਵਨਹਾਰ ਸੁਧ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗ ਗੁਰਪ੍ਰਸਾਦ ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ ਅਮਲੀ ਅਮਲ ਨਾ ਅੰਬੜੈ ਮੱਛੀ ਨੀਰ ਨਾ ਹੋਏ ਜੋਰਤ ਸਹ ਆਪਣੈ ਤਿਨ ਭਾਵੈ ਸਭ ਕੋਏ ਹਉ ਵਾਰੀ ਵੰਨਾਂ ਖੰਨੀਐ ਵੰਨਾਂ ਤਉ ਸਾਹਿਬ ਕੇ ਨਾਵੈ ਰਹਾਉ ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ ਜਿਨ ਪੀਆ ਤੇ ਤ੍ਰਿਪਤ ਭਏ ਹਉ ਤਿਨ ਬਲੇ ਹਰਿ ਜਾਉ ਮੈਂ ਕੀ ਨਦਰ ਨਾ ਆਵਹੀ ਵਸਹਿ ਹਬੀਆਂ ਨਾਲ ਤਖਤ ਹਾਇਆ ਕਿਉ ਲਹ ਜਾ ਸਰ ਪੀਤਰ ਪਾਲ ਨਾਨਕ ਤੇਰਾ ਬਾਣੀਆਂ ਤੂੰ ਸਾਹਿਬ ਮੈਰਾਸ ਮਨ ਤੇ ਧੋਖਾ ਤਾਂ ਲਹ ਜਾ ਸਿਫਤ ਕਰੀ ਅਰਦਾਸ ਵਡਹੰਸ ਮਹੱਲਾ ਪਹਿਲਾ ਗੁਣਵੰਤੀ ਸਹਰਾਵਿਆ ਨਿਰਗੁਣ ਕੂਕੇ ਕਾਏ ਜੇ ਗੁਣਵੰਤੀ ਥੀ ਰਹੇ ਤਾਂ ਭੀ ਸਹਰਾਵਣ ਜਾਏ ਮੇਰਾ ਕੰਤ ਰਿਸਾਲੂ ਕੀ ਧਨ ਅਵਰਾ ਰਾਵੇ ਜੀ ਰਹਾਉ ਕਰਨੀ ਕਾਮਣ ਜੇ ਥਿਏ ਜੇ ਮਨ ਧਾਗਾ ਹੋਏ ਮਾਨਕ ਮੋਲ ਨ ਪਾਈਐ ਲੀਜੈ ਚਿਤ ਪਰੋਏ ਰਾਹੋ ਦਸਾਈ ਨਾ ਦੁਲ੍ਹਾ ਆਖਾਂ ਅਮੜੀ ਆਸ ਤੈ ਸਹ ਨਾਲ ਆਕੂਣਾ ਕਿਉਂ ਥੀ ਵੈ ਘਰਵਾਸ ਨਾਨਕ ਏ ਕੀ ਬਾਹਰਾ ਦੂਜਾ ਨਹੀਂ ਕੋਏ ਤੈ ਸਹ ਲੱਗੀ ਜੇ ਰਹਿ ਪੀ ਸਹਰਾਵੈ ਸੋਏ ਵਡਹੰਸ ਮਹੱਲਾ ਪਹਿਲਾ ਘਰ ਦੂਜਾ ਮੋਰੀ ਰੁਣ ਝੁਣ ਲਾਇ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇ ਵੜਾ ਤਿਨ ਲੋਭੀ ਲੋਭ ਲੁਬਾਇਆ ਤੇਰੇ ਦਰਸ਼ਨ ਵਿਟਹੁ ਖੰਨੀਆ ਵੰਜਾਂ ਤੇਰੇ ਨਾਮ ਵਿਟਹੁ ਕੁਰਬਾਨੋ ਜਾ ਤੂੰ ਤਾਂ ਮਹਿਮਾਨ ਕਿਆ ਹੈ ਤੁਦ ਬਿਨ ਕੇ ਹਾ ਮੇਰਾ ਮਾਣੂ ਚੂੜਾ ਪੰਨ ਪਲੰਗ ਸਿਉ ਮੁੰਦੇ ਸਣ ਬਾਹੀ ਸਣ ਬਾਹਾ ਏਤੇ ਵੇਸ ਕਰੇਂਦੀ ਏ ਮੁੰਦੇ ਸਹਰਾ ਤੋ ਅਵ ਰਹਾ ਨਾ ਮਣਿਆਰ ਨਾ ਚੂੜੀਆਂ ਨਾ ਸੇ ਵੰਗੁੜੀਆਂ ਜੋ ਸੇ ਕੰਠ ਨ ਲੱਗਿਆ ਜਲਣ ਸੇ ਬਾਹੜੀਆਂ ਸਭ ਸਹਿਆਂ ਸੋਹ ਰਾਵਣ ਗਈਆਂ ਹਉ ਦਾਦੀ ਕਹਿ ਦਰ ਜਾਵਾ ਆ ਮਾਲੀ ਹਉ ਖਰੀ ਸੁ ਚੱਜੀ ਤੈ ਸਹ ਏਕ ਨਾ ਭਾਵਾਂ ਮਾਠ ਗੁੰਦਾਈ ਪਟੀਆਂ ਭਰੀਏ ਮਾਂਗ ਸੰਦੂਰੇ ਅੱਗੇ ਗਈ ਨਾ ਮੰਨੀਆਂ ਮਰੋਂ ਵਿਸੂਰ ਵਿਸੂਰੇ ਮੈਂ ਰੋਵੰਦੀ ਸਭ ਜਗ ਰੁਨਾ ਰੁੰੜੇ ਵਣਹੋ ਪੰਖੇ ਰੂ ਇੱਕ ਨਾ ਰੁਨਾ ਮੇਰੇ ਤਨ ਕਾ ਬਿਰਹਾ ਜਿਨਹੋਂ ਪਰਹੋਂ ਵਿਛੋੜੀ ਸੁਪਨਾ ਆਇਆ ਭੀ ਗਿਆ ਮੈਂ ਜਲ ਭਰਿਆ ਰੋਏ ਆਇ ਨਾ ਸਕਾਂ ਤੁਝ ਕੰਨ ਪਿਆਰੇ ਪਿਹਜ ਨਾ ਸਕਾਂ ਕੋਏ ਆਵ ਸੁਭਾਗੀ ਨੀਂਦੜੀਏ ਮਤ ਸਹੋ ਦੇਖਾਂ ਸੋਏ ਤੈ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿ ਆਤੀ ਜੈ ਸੀਸ ਵੱਡੇ ਕਰ ਬੈਸਣ ਦੀ ਜੈ ਵਿਣ ਸਿਰ ਸੇਵ ਕਰੀ ਜੈ ਕਿਉ ਨਾਮ ਰੀ ਜੈ ਜਿੜਾ ਨਾ ਦੀਜੈ ਜਾ ਸਹੋ ਭਇਆ ਵੇ ਡਾਣਾ ਵਡਹੰਸ ਮਹੱਲਾ ਤੀਜਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮਨ ਮੈਲਾ ਸਬ ਕਿਛ ਮੈਲਾ ਤਨ ਧੁਤੈ ਮਨ ਹੱਛਾ ਨਾ ਹੋਏ ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝੈ ਕੋਇ ਜਪ ਮਨ ਮੇਰੇ ਤੂ ਏਕੋ ਨਾਮ ਸਤਿਗੁਰ ਦੀਆ ਮੋਕੋ ਇਹੋ ਨਿਧਾਨ ਰਹਾਉ ਸਿਦਾਂ ਕੇ ਆਸਨ ਜੇ ਸਿਖੈ ਇੰਦਰੀ ਵਾਸ ਕਰ ਕਮਾਏ ਮਨ ਕੀ ਮਹਿਲਾਂ ਉਤਰੈ ਹਉ ਮੈ ਮਹਿਲ ਨ ਜਾਏ ਇਸ ਮਨ ਕੋ ਹੋਰ ਸੰਜਮ ਕੋ ਨਹੀਂ ਵਿਣ ਸਤਗੁਰ ਕੀ ਸਰਣਾਏ ਸਤਗੁਰ ਮਿਲਿਆ ਉਲਟੀ ਭਈ ਕਹਿਣਾ ਕਿਛੂ ਨ ਜਾਏ ਭਨਤ ਨਾਨਕ ਸਤਗੁਰ ਕੋ ਮਿਲਦੋ ਓ ਮਰੈ ਗੁਰ ਕੈ ਸ਼ਬਦ ਫਿਰ ਜਿਵੈ ਕੋਏ ਮਮਤਾ ਕੀ ਮਨ ਉਤਰੈ ਇਹੋ ਮਨ ਅੱਛਾ ਹੋਏ ਵਣਹੰਸ ਮਹੱਲਾ ਤੀਜਾ ਨਦਰੀ ਸਤਗੁਰ ਸੇਵੀ ਹੈ ਨਦਰੀ ਸੇਵਾ ਹੋਏ ਨਦਰੀ ਇਹੋ ਮਨ ਵਸ ਆਵੇ ਨਦਰੀ ਮਨ ਨਿਰਮਲ ਹੋਏ ਮੇਰੇ ਮਨ ਚੇਤ ਸਚਾ ਸੋਏ ਏਕੋ ਚੇਤ ਹੈ ਤਾਂ ਸੁਖ ਪਾਵਹਿ ਫਿਰ ਦੁਖ ਨਾ ਮੂਲੇ ਹੋਏ ਰਹਾਉ ਨਦਰੀ ਮਰਕਾ ਜੀਵੀਐ ਨਦਰੀ ਸਬਦ ਵਸੈ ਮਣਿਆਏ ਨਦਰੀ ਹੁਕਮ 부ਜੀਏ ਹੁਕਮੇ ਰਹਿ ਸਮਾਏ ਜਿਨ ਜਿਹਵਾ ਹਰ ਰਸ ਨਾ ਚਖਿਓ ਸਾ ਜਿਹਵਾ ਜਲ ਜਾਉ ਅਨ ਰਸ ਸਾਦੇ ਲਗ ਰਹੀ ਦੁਖ ਪਾਇਆ ਦੂਜੈ ਪਾਏ ਸਬਨਾ ਨਦਰ ਇਕ ਹੈ ਆਪੇ ਫਰਕ ਕਰੇ ਨਾਨਕ ਸਤਗੁਰ ਮਿਲਿਆ ਫਲ ਪਾਇਆ ਨਾਮ ਵਡਾਈ ਦੇ